रोटी ना खाई, मैं अपने पट का कबाब कट के तेन खावगा रोटी, मैं एडा चवल नहीं जी दोस्तों, मैं खान अली ते समुद्री घोड़ा बन गया हूं रांझा, तो हीड़ भी मिल गई है तगड़ी। तो कई दोस्तों के दिमाग आएगा कि फिल्म किधर दी किधर टुर गई। तो जिमें तो मैं कहा कि समुद्री घोड़े के नाल 600 हिरवन होएगी, तो तुम उन्हें इस फिल्म का मजा लेना है कि रांझे नाल क्यों इंज होया, हीर ने रांझे नाल क्यों किया इंज, जिस हीर ने भी किया जिस रांझे ने भी किया इस वीडियो के तो मजा आएगा। वीडियो में ज़्यादा से ज़्यादा शेयर करना, लाइक करना, कमेंट करना, सारे दोस्तों का बहुत शुक्रिया, और चैनल ज़्यादा से ज़्यादा फॉलो करना। पाकिस्तान जिंदाबाद। असी वेले लोग वेले मेरा घर कवे तेरे ना खोतिया ना इस वेले इन्हों का मैं मूह हाथ धोना, इन्हों मुसवाका कराना, इन्हों की जबान धोना, इन्होंने थलियों खोल धोना, इन्होंने हवार के नाल मैं बीमार हो गया और मैं मर गया। उस तो मैं हकीमा को गया, वो मेरा घर कवे सादक हकीम का, बरकत हकीम का, शरीक हकीम का। मैं क्या हकीम जी मैं देखो, वो मेरा कहता मेरी नबज देते रहे, नबज दे के मैं कहते रहे अल्लाह भाई 600 गोली तेरे एक की मिले थी 500 एकड़ दे 700 एकड़ ओ मैं क्या की साहब इन्नियां गोलियां और एक गोली ना तेनो राम नाला आया ते सवेरे थी फिर आवांगे अपने पिस्तौल च गोली पा के आखिरी गोली तेन मारांगे ते तेन बिल्कुल आराम हो जाए। हाथ क्यों चुक दे पे मैडम जी, भाजी है वेखो सीन नु मकाओ की इन मकाउंदे दी है बाहर कौन खांदा है भाजी सीन दे च के मैडम यार यार एक मिनट खलो यार देख यार मैडम जी हंदी भाई यार मैडम मेरी गलती बदतमीजी कर दी है तू नहीं हीर मैडम जी हीर दे विच करैक्टर दे विच आओ जहर क्यों पाकते रहे जहर क्यों पांदी है ओ पाजी भाइयों नाल भी नहीं ठीक हो रहा पाजी मेरी गल मेरी एक मिनट यार एक मिनट पाजी यार एक मिनट मैडम जी खलोयो मेरी भैन खलो ते सही मेरी गल सुनो तुसी एक फिल्म किवें मुकेगी सर तेरी वजह ना नहीं मुकनी ओ मिलो दा जदों हीरो जहर पी के मर जाएगा की करेगा हीरो भाजी तुहानू ने दित्ता ते नहीं ते देण लगी सी ओ भाई किस तरह देण लगी ही गल तेरे दंद क ओ भाजी गई है वेखो इस तरह तुहाडा तुहाडी अपनी अदा दी वजह तो पहला तो फिल्म नहीं मुकम्मल होनी आटा हीरो भाजी लड़ाई का दी है दोबारा करो भाजी इथे सीन दोबारा करो कि मैं तेरा इलाज करानी है रांझिया तू तो जहर दी गल क्यों कर रहे हो मैं दूध देनी है तो जहर क्या है तुसी विच जहर क्या तो उन्हें दवाइयां लाने असर हो रहा है मैं कि जहर ना हो जाएगा मैडम जी ना करो फिल्म दा सीन मकाओ ओ सीन ओ सारा भाजी पाई लेटो मैं आखिरी बार सीन करना अच्छा जी भाजी अच्छा जी चलो वेखो जी गल है वे ओ जेड़ा रांझा है ओ रोटी नहीं खा रहा फक खा रहा इस वजह तो बीमार हो गया हुण उन्हें जरूरत है कादी भला रोटी दी जरूरत है ते मानू सीधा कहवे के मैं रोटी खानी है मैडम जी तुसी सीन पढ़या नहीं मैं सीन पढ़या नु पढ़ाना सजे नहीं तुसी जहर दी गल क्यों कर रहे हो जहर मैं दूध के ओने मन के मैं गोली का खादी मनु नहीं राम आया मैं कहवे दूध देनी है गल समझ नहीं फिल्म साडी चल रही है
ਅਸੀਂ ਬਣਾ ਰਹੇ ਆ ਉਹ ਸੀਨ ਨੂੰ ਤਾਂ ਸਹੀ ਬੋਲੋ ਨਾ ਹੁਣ ਤੁਹਾਡੀ ਆਪਣੀ ਲੜਾਈ ਕਰ ਸਮਝਾਓ ਤੁਹਾਡੀ ਲੜਾਈ ਕਰ ਦੀ ਮੈਨੂੰ ਕਾ ਨਾ ਸਮਝਾਣਾ ਇੱਕ ਤਰ੍ਹਾਂ ਫਿਕਰਾਂ ਨਹੀਂ ਬੋਲਿਆ ਜਾਂਦਾ ਮੇਰੇ ਕੋ ਬੋਲੇ ਜਾਂਦਾ ਪਿਆ ਮੇਰੇ ਕੋ ਤੇ ਬੋਲੇ ਮੈਂ 20 ਫਿਕਰੇ ਬੋਲੇ ਇਹ ਫਿਕਰੇ ਬੋਲਣਾ ਪਿਆ ਤੁਸੀਂ ਆਪਣੀਆਂ ਲੈਣਾ ਆਪਣੀਆਂ ਲੈਣਾ ਬੋਲਣੀ ਹੈ ਫਿਰ ਉਹ ਵਾਲੇ ਕੰਮ ਕਰ ਕੋਈ ਲੈਣਾ ਬੋਲ ਉੱਥੇ ਲੈਣਾ ਨਹੀਂ ਕੀ ਕਰਨਾ ਵੇ ਅੱਛਾ ਭਾਜੀ ਹੁਣ ਇੱਧਰ ਵੇਖੋ ਤੂੰ ਕੀ ਬਣਾ ਉਹ ਭਾਜੀ ਉਹ ਨਹੀਂ ਕੁਛ ਨਹੀਂ ਬੰਦਾ ਇਹਨੇ ਮੇਰੇ ਨਾਲ ਬਕਵਾਸ ਕਰਨਾ ਪਿਆ ਉਤਰੀ ਮਾਂ ਦੇ ਬੱਚਿਆ ਮੈਂ ਤੇਰੇ ਦੰਦ ਕੱਢ ਦੇਣੇ ਨੇ ਭਾਈ ਸੀਨ ਮਕਾ ਲਈਏ ਤੁਹਾਡੀ ਨਾਲੇ ਯਾਰ ਸੀਨ ਮੈਡਮ ਜੀ ਮਕਾ ਲਿਆ ਸੀਨ ਕਰਨਾ ਜੇ ਹਾਂਜੀ ਮੈਂ ਤੁਹਾਡੀ ਖਾਤਰ ਇਹਨੂੰ ਬਰਦਾਸ਼ਤ ਕਰ ਰਹੀ ਜੇ ਮੈਂ ਤੁਹਾਡੀ ਖਾਤਰ ਕਰਨਾ ਜੇ ਮੈਡਮ ਜੀ ਹੁਣ ਤੁਸੀਂ ਵੇਖੋ ਮੈਂ ਕਿੰਨਾ ਪਿਆਰ ਪਾਣ ਦੀ ਕੋਸ਼ਿਸ਼ ਕਰਨੀ ਆ ਤੁਹਾਨੂੰ ਕਰਨਾ ਪੈਣਾ ਹੈ ਹੁਣ ਉਹ ਰਾਂਝਾ ਹੈ ਤੁਸੀਂ ਹੀਰੋ ਹੁਣ ਤੇ ਉਹ ਰਾਂਝਾ ਤੇ ਮੈਂ ਵੀ ਹੀਰਾ ਉਹਨੂੰ ਵੀ ਦੱਸੋਗੇ ਮੈਂ ਹੀਰਾ ਹੀਰ ਕਿਉਂ ਕਰਦੀ ਗਲਤੀਆਂ ਆਪਣੀ ਪੈਲੀਆਂ ਦੀ ਹੀਰੇ ਭਾਜੀ ਫਿਲਮ ਦੇ ਵਿੱਚ ਦੇਖੋ ਤੇ ਨਾਲ ਦੇ ਵੇਖੇ ਨੇ ਤੂੰ ਜਿਹੜਾ ਹੀਰਾ ਇੱਥੋਂ ਸੀਨ ਮਕਾਈਏ ਸੀਨ ਮਕਾ ਲਈਏ ਮੈਂ ਤੇ ਮਕਾਨ ਨਹੀਂ ਪਿਆ ਤੁਸੀਂ ਮਕਾਨ ਹੀ ਕਰਦਾ ਤੁਹਾਡੀ ਲੜਾਈ ਇਹਨਾਂ ਨਾਲ ਕਾਦੀਏ ਮੈਨੂੰ ਦੱਸੋ ਚਲੋ ਮੈਡਮ ਜੀ ਦੁਬਾਰਾ ਉੱਥੇ ਖਲੋ ਕੇ ਸੀਨ ਬੋਲੋ ਹੁਣ ਉਹਨੇ ਮੇਰੇ ਨਾਲ ਕੀਤੀ ਤੇ ਮੇਰੀ ਗੱਲ ਸੁਣੋ ਸੀਨ ਮਕਾਈਏ ਅਸੀਂ ਤੁਹਾਡੀ ਮਿਹਰਬਾਨੀ ਹੈ ਤੁਸੀਂ ਮੈਂ ਸੀਨ ਹੀ ਕਰਨ ਆਈ ਸਾਂ ਉਹ ਮੇਰੇ ਹੱਥੀ ਪੈ ਜਾਂਦਾ ਬਾਰ-ਬਾਰ ਤੁਸੀਂ ਤੁਸੀਂ ਸ਼ੁਰੂ ਹੋਏ ਮੈਂ ਸ਼ੁਰੂ ਕੀ ਉਹਨੇ ਮੈਨੂੰ ਕਿਹਾ ਮੈਂ ਦਵਾਈ ਨਾਲ ਆਰਾਮ ਨਹੀਂ ਆਇਆ ਮੈਂ ਕਿਹਾ ਮੈਂ ਤਾਂ ਦੁੱਧ ਚ ਜ਼ਹਿਰ ਪਾ ਕੇ ਦੇਣੀ ਸ਼ਾਇਦ ਉਹਨਾਂ ਨੂੰ ਆਰਾਮ ਆ ਜਾਏ ਤੁਸੀਂ ਕਿਉਂ ਉਹਨਾਂ ਨੂੰ ਪਾ ਕੇ ਦੇਣਾ ਉਹਨੂੰ ਆਰਾਮ ਚਾਹੀਦਾ ਮੈਂ ਤਾਂ ਆਰਾਮ ਵਾਸਤੇ ਕਿਹਾ ਆਰਾਮ ਨਾਲ ਮੇਰੀ ਗੱਲ ਸੁਣੋ ਉਹਨੂੰ ਸਕੂਨ ਚਾਹੀਦਾ ਸੀ ਰਾਂਝਾ ਰਾਂਝਾ ਜਿਹੜਾ ਨਾ ਰਾਂਝਾ ਉਹ ਤੁਹਾਡੀ ਖਾਤਰ ਖੋਤੇ ਚਾਰਨ ਲੱਗ ਪਿਆ ਓ ਨੋ ਤੁਸੀਂ ਇਸ ਚੀਜ਼ ਨੂੰ ਵੇਖੋ ਤੁਸੀਂ ਹੀਰੋ ਓ ਰਾਂਝਾ ਮੂਵੀ ਚ ਰਾਂਝਾ ਵੇ ਓ ਮੈਡਮ ਜੀ ਕਿਹੜਾ ਰਾਂਝਾ ਵੇ ਓ ਮੈਡਮ ਜੀ ਮੂਵੀ ਚ ਕੀ ਤੁਸੀਂ ਥੋੜੇ ਜਿਹਾ ਮੈਨੂੰ ਲੱਗਦਾ ਸੈਕੋ ਤੇ ਨਹੀਂ ਦਿੱਤੀ ਇਹ ਮੇਰਾ ਨੱਕ ਵਗਦਾ ਮੈਂ ਕੀ ਆ ਯਾਰ ਭਾਜੀ ਤੁਸੀਂ ਰਾਂਝਾ ਹੋ ਜਾਣਾ ਹੋਰ ਨਹੀਂ ਲੱਭਾ ਵੀ ਤੁਹਾਨੂੰ ਇਹੋ ਪੂਰੇ ਜਾਨ ਚ ਰਾਂਝਾ ਲੱਭਾ ਸੀ ਰਾਂਝਾ ਹੈ ਹੋਰ ਤੋਂ ਨਹੀਂ ਰਾਂਝੇ ਮੋਗ ਗਏ ਸਨ ਇਹ ਰਾਂਝਾ ਹੈ ਤੁਸੀਂ ਮੈਨੂੰ ਦੱਸਦੇ ਮੈਂ ਰਾਂਝਾ ਲੈ ਕੇ ਤੁਹਾਡੀ ਕੀ ਤਕਲੀਫ ਕੀ ਹੈ ਨਾ ਤਕਲੀਫ ਕੀ ਹੋ ਵੇਖੋ ਨਾ ਕੀ ਬਦਤਮੀਜ਼ੀ ਕਰਦਾ ਹੈ ਸੀਨ ਕਰਾ ਭਾਜੀ ਮੇਰੇ ਅੱਛਾ ਜੀ ਸਰ ਜੀ ਮੈਂ ਕਰਨਾ ਮੇਰੇ ਕੋਲ ਵੀ ਸੀਨ ਕਰਾ ਮੈਨੂੰ ਬਰਦਾਸ਼ਤ ਨਹੀਂ ਕਰਦੀ ਅੱਛਾ ਅੱਛਾ ਜੀ ਸੀਨ ਇੱਥੇ ਬਵੋ ਤੇ ਸਹੀ ਉੱਥੇ ਹੀ ਸ਼ੁਰੂ ਹੋਣਾ ਹੈ ਇੱਥੇ ਬਵੋ ਕਰਨ ਉਹ ਇਸ ਤਰ੍ਹਾਂ ਤੇ ਨਹੀਂ ਨਾ ਮੈਂ ਤੈਨੂੰ ਲੱਤ ਮਾਰਦੀ ਭਾਜੀ ਨਹੀਂ ਬੁਰੀ ਗੱਲ ਨਹੀਂ ਮਾਰਨਾ ਔਰਤ ਤੇ ਔਰਤ ਨੂੰ ਲੱਤ ਕਿਉਂ ਮਾਰਨੀ ਜੀ ਮੈਂ ਲੱਤ ਮਾਰ ਕੇ ਤੁਸੀਂ ਰਾਂਝੇ ਮੈਂ ਤੈਨੂੰ ਰੋਟੀ ਮੈਨੂੰ ਪਤਾ ਲੱਗਿਆ ਕਿ ਤੂੰ ਫੱਕ ਖਾਣ ਲੱਗ ਪਿਆ ਜੇ ਬੋਰਾਂ ਪਰ ਉਥੋਂ ਫਿਰ ਸੀਨ ਹੁੰਦਾ ਕਿ ਮੈਂ ਤੇਰੇ ਆਸੇ ਰੋਟੀ ਲੈ ਕੇ ਆਵਾਂਗੀ ਕੱਲ ਠੀਕ ਹੈ ਭਾਜੀ ਤੁਸੀਂ ਆਪਣੇ ਸੀਨ ਯਾਦ ਨੇ ਤੁਹਾਡੇ ਤੁਸੀਂ ਆਪਣੇ ਸੀਨ ਬੋਲਨੇ ਨੇ ਲੜਨਾ ਨਹੀਂ ਇਹਨਾਂ ਨਾਲ ਤੁਹਾਡੀ ਮਿਹਰਬਾਨੀ ਹੁਣ ਲੜਨਾ ਨਹੀਂ ਭਾਜੀ ਚਲੋ ਇਹ ਇੱਕ ਮਿੰਟ ਸਰ ਰੋਲ ਕੈਮਰਾ ਐਕਸ਼ਨ ਓਏ ਇਹਨਾਂ ਨੂੰ ਮੈਂ ਦਾਤਨ ਕਰਾ ਰਿਹਾ ਇਹਨਾਂ ਦੇ ਮੂੰਹ ਹੱਥ ਧੁਆ ਰਿਹਾ ਇਹਨਾਂ ਨੂੰ ਕੀ ਕਰਾ ਰਿਹਾ ਮੈਂ ਲੱਤਾਂ ਘੁੱਟਦਾ ਰਿਹਾ ਮੈਂ ਇਹਨਾਂ ਦੇ ਕੋਟਿਆਂ ਦੇ ਮੂੰਹ ਮੂੰਹ ਪਾ ਕੇ ਰਾਂਝਾ ਉੱਠ ਕੇ ਬੇਗਾ ਹੁਣ ਰਾਂਝਾ ਉੱਠ ਕੇ ਬੇਗਾ ਰਾਂਝਾ ਪੱਟਦਾ ਕੇਗਾ ਹੁਣ ਮੈਂ ਕਿਹਾ ਇੱਥੇ ਘੁੱਟਦਾ ਰਹਾ ਇੱਥੇ ਘੁੱਟ ਆਏ ਥੋੜ੍ਹਾ ਜਿਹਾ ਉੱਤੇ ਨੋ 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 ਤੂੰ ਤਾਂ ਮੈਨੂੰ ਰੋਟੀ ਨਹੀਂ ਨਾ ਖਵਾਈ ਮੈਂ ਆਪਣੇ ਪੱਟ ਦਾ ਕਬਾਬ ਕੱਢ ਕੇ ਤੈਨੂੰ ਖਵਾਵਾਂਗਾ ਰੋਟੀ ਮੈਂ ਇਹਦਾ ਚਵਲ ਨਹੀਂ ਜਾਂਦਾ ਮੈਂ ਹਰਾਮ ਚੀਜ਼ ਨਹੀਂ ਖਾਂਦੀ ਹਰਾਮ ਹੈ ਹੋਰ ਕੀ ਹੈ ਬਾਂਦਰੇ ਵਾਲੀ ਗੱਲ ਨਾ ਕਰ ਮੈਨੂੰ ਨਾ ਰਾਤ ਰਾਤ ਗੱਲ ਉਹ ਉਹ ਭਾਜੀ ਇੱਕ ਮਿੰਟ ਉਹ ਯਾਰ ਕੀ ਓਏ ਉਹ ਭਾਜੀ ਗੱਲ ਸੁਣੋ ਸੁਣੋ ਯਾਰ ਨਹੀਂ ਹੈ ਯਾਰ ਕੀ ਕਰਦੀ ਹੈ ਪਈ ਰਹੀ ਪਈ ਨਹੀਂ ਹੈ ਨਹੀਂ ਨਹੀਂ ਇੱਕ ਮਿੰਟ ਦੀ ਉਹ ਮੇਰੀ ਗੱਲ ਸੁਣੋ ਇਹ ਕੀ ਉਹ ਭਾਜੀ ਓਏ ਇੱਕ ਮਿੰਟ ਖਲੋ ਤੇ ਸਹੀ ਓਏ ਇੱਕ ਮਿੰਟ ਭਾਜੀ ਖਲੋ ਜਾ